गुड मॉर्निंग सत श्रीकाल हो सारे जल्दी गला ही चाहिए। तो डे आज 64 तरीक है क्या है 12 जनवरी 2023। तो आज पापा अपन ने अपने वाले देख दिया किलोमीटर की बस गूगल से सर्च मारा जो 100 किलोमीटर हो तो पूरे तरफ जाएंगे। तो हम गुड मॉर्निंग सत श्रीकाल चढ़ी कला बहुत सारी चढ़ी कला ही चाहिए। हाँ जी सत श्रीकाल जी सारे बहुत सारी चढ़ी कला ही चाहिए है। अज लड्डू तो मैं चल पे दोबारा चाची जाऊगा कल है ना अभी सैचरे पहुँचागे हाँ चाची लैन आजगा 130 किलोमीटर है। बाकी मेरे कितने तक जाते दोपहर तक चलिए पता चलो हवा बहुत ज़्यादा तेज है बहुत ज़्यादा तेज हवा पूरा जोर लग रहा हम 3 दिन फुल हवा रहनी है समुद्र कंडे कंडे बहुत तेज चल रही है ना बहुत ज्यादा पोस्टर पोस्टर एरिया पे मजा हवा बहुत तेज चल रही है ना बहुत हवा बहुत तेज है कोई डेढ़ डेढ़ से जा निकल जाए फिर आप वापस सुनने आएंगे अपना सफर कन्याकुमारी तक ही दिया बाकी मिलते हैं आप फिर जितने पहुंचेंगे सो सारी टरबाइना देखो बिजली वाली लगे मेरे कि लगे मेरे बहुत सारिया इधर भी इधर भी इधर भी सारे पासे 25 के करीब आ गए जो लगा के अच्छा हवा बहुत तेज है फुल जोर लग रहा देख ही सकते टरबाइना इन्नी तेज हवा नाल ही घूमदी माड़ी मोटी नाल तो खड़दी भी नहीं हिलदी भी नहीं है ये ड्रामे वाला प्यार हो रहा है ये चोचले कर रहे हैं दोने एक बिल्ले एक छाछा चाचा कह रहे मुर्गम मुर्गा एक मुलगी मिली छो कश्मीर टू कन्याकुमारी जा रहे चाचा चाचा कोब बैग दे ला जाके चला जा 3000 किलोमीटर हड्डी निकली दोने चाचा दी हड्डी आपा दे ऐन फिट बढ़िया पले 5-7 किलो वजन बढ़ा के चले घरे अरे ना मेहनत करते हैं चलो ठीक है जी ਆਪਾਂ ਮਿਲਦੇ ਹਾਂ ਫਿਰ ਬਾਏ ਬਾਏ ਟਾਟਾ ਟਾਟਾ ਓਕੇ ਮੁਲਕੀ ਬਾਏ ਬਾਏ ਮਾਮਾ ਸੋ ਕਾਫੀ ਨੇ ਇੱਥੇ ਟਰਬਾਈਨਾਂ ਦੇਖੋ ਮੱਖੀਆਂ ਵਾਂਗ ਭਰੀਆਂ ਪਈਆਂ ਨੇ ਜਿੱਥੇ ਕਿ ਹਮਲਾ ਦਾ ਘਰ ਘਰ 'ਚ ਹੈ ਇੱਥੇ ਬਿਜਲੀ ਦੀ ਪ੍ਰੋਬਲਮ ਬਹੁਤ ਆ ਅਤੇ ਇਹੀ ਘਰ ਪੂਰਾ ਕਰਦੀਆਂ ਨੇ ਬਿਜਲੀ ਦਾ ਸੋ ਇਹ ਆ ਗਈ ਗੋਲਫ ਆਫ ਮੰਨਾਰ बायोस्फीयर रिजर्व है कन्याकुमारी वाइल्ड लाइफ सेंचुरी वेलकम यू तमिलनाडु फॉरेस्ट डिपार्टमेंट इतने की है बहुत सारे एलीफेंट भी ना ओके तो सारा फॉरेस्ट एरिया है वार्निंग मिल चुकी है एक बार वार्निंग इन्होंने दस जंगल शुरू हो पता अगर वाइल्ड लाइफ सेंचुरी शुरू है चलो चलिए यस यस हवा बहुत तेज हो चुकी है देखो जंगल का माहौल तो सारे हाथी टाइप जो जानवर ने जो भी एनिमल सेंचुरी सारी इधर इधर है सारे रिहायशी एरिए अगे अगे शुरू हो गए 15-20 किलोमीटर बाद तिरुवन वैली तो
8 बज गए ने ते 35 किलोमीटर ही आया है जी। हवा बहुत तेज चलती है ते 5 बजे ते चले हुए हैं अभी। इतों रह गया 40 किलोमीटर तिरुन वैली जो लगा के अच्छा कॉफी पी रहे हैं बूस्टर नारियल पानी पी के हटे हाँ 8 बज गए ने 1 किलोमीटर से थोड़े ही आए हैं बस चल ही जा रहे हैं कोशिश कर दे हम 3 बजे तक पहुंच जाए पर वेट लाइन देखो मेरे गला लाल हो गया भैया सो 2 दिन रह गए रामेश्वर पहुँचने से बट हवा इन्नी है कि बहुत ज़्यादा सो मिलेंगे हम दोनों रास्ते तो लई हड़ा पतंदर इधर भी है सीधा ही पत्थर है ना भाई आप हिला नाले हवा बहुत तेज है स्पीड तो 10-12 तो डबदी नहीं चलो देखते कि रह गया कोठी ਮੈਨੂੰ ਤਾਂ ਸਮਝ ਨਹੀਂ ਆਉਣੀ ਭਾਈ ਕੀ ਕਰੀਏ ਤੇਰੀ ਕਲਾਸ ਲਾਉਣੇ ਆ ਕਲਾਸ ਲਾਉਣ ਵਾਲੀ ਹੈ ਠੀਕ ਹੈ ਹਿੰਦੀ ਚੱਲ ਰਹੀ ਆ ਈਐਸ ਦੀ ਚੱਲਣੀ ਆ 11:30 ਹਿੰਦੀ ਚੱਲਦੀ ਆ ਤੇ 11:30 ਚੱਲੋ ਈਵੀਐਸ ਦੀ ਹੁਣ ਹਿੰਦੀ ਲਾ ਲਈ ਵਿੱਚ ਈਵੀਐਸ ਲਾ ਲਈ ਇਹ ਈਵੀਐਸ ਦੀ ਲਾਉਣੀ ਆ ਚਲੋ ਠੀਕ ਹੈ ਇਹ ਆ ਗਈ ਤਰਨ ਵੈਲੀ ਲੈਫਟ ਸਾਈਡ ਤੇ ਸਿੱਧਾ ਅਸੀਂ ਆ ਰਹੇ ਹਾਂ ਤੁੱਤਕੋੜੀ ਅਸੀਂ ਜਾ ਰਹੇ ਹਾਂ ਅੱਗੇ ਤੁੱਤਕੋੜੀ ਕਿਹਦਾ ਫੋਨ ਆ ਗਿਆ ਸੈਟਰਡੇ ਸੋ ਲੰਚ ਖਾਣ ਲਈ ਰੁਕੇ ਹਾਂ ਅਤੇ
ਰਾਵੀ ਦੀ ਵੀ ਕਲਾਸ ਲੱਗਣੀ ਹੈ ਹੈਲੋ ਠੀਕ ਆ ਫਿਰ ਉਹ ਕਿਹਦਾ ਪਹਿਲਾਂ ਤੇ ਇੱਧਰ ਲੱਗਿਆ ਪਿਆ ਚਾਚਾ ਮੱਥਾ ਮਾਰਨ ਸਾਡੇ ਨਾਲ ਇੱਧਰ ਇੱਧਰ ਲੱਗੀ ਪਈ ਹੈ ਰਾਵੀ ਸਕੂਲਾਂ ਮੱਥਾ ਮਾਰਨ ਦੋਨੇ ਲੱਗੇ ਪਏ ਨੇ ਇਹ ਵੀਡੀਓ ਕਾਲ ਚਾਚਾ ਮੇਲਾ ਲੱਗਿਆ ਪਿਆ ਆਹ ਕਿਵੇਂ ਜਿਹੜੇ ਜਨਾਨੀਆਂ ਵਾਂਗ ਮੂਹ ਲਵਾਉਣਾ ਦੇ ਉਦੋਂ ਲੱਗੀ ਰਾਵੀ ਕਲਾਸ ਲਾਉਣਾ ਸੋ ਹੁਣ ਅਸੀਂ ਖਾਣਾ ਖਾ ਕੇ ਨਿਕਲਣ ਲੱਗੇ ਹਾਂ ਕਲਾਸਿਸ ਹੋ ਚੁੱਕੀਆਂ ਨੇ ਖਤਮ ਟਾਈਮ ਹੋ ਚੁੱਕਿਆ ਇੱਕ ਤਿੰਨ ਚਾਰ ਘੰਟੇ ਲੱਗ ਜਾਣਗੇ ਉਹੀ ਤਿੰਨ ਚਾਰ ਵਜੇ ਤੱਕ ਪਹੁੰਚਾਂਗੇ ਅਸੀਂ ਅਤੇ ਹੁਣ ਰੋਜ਼ ਦਾ ਐਵੇਂ ਰੂਟੀਨ ਰਹਿਣਾ ਰੋਜ਼ ਤਾਂ ਨਹੀਂ ਸੌ ਸੌ ਕਰਨਾ ਫਿਰ ਤਾਂ ਆਰਾਮ ਨਾਲ ਹੋ ਜਾਣਾ ਪਰ ਸਵੇਰੇ ਜਲਦੀ ਚੱਲਣਾ ਪਿਆ ਕਰਨਾ ਕਿਉਂਕਿ ਹਵਾ ਬਹੁਤ ਹੁੰਦੀ ਆ ਅਸੀਂ ਸਾਈਕਲ ਚੱਲਦੇ ਹੋਈ ਨਹੀਂ ਐਂਡ ਬਸ ਹੁਣ ਮਿਲਾਂਗੇ ਤੁਹਾਨੂੰ ਰਸਤੇ 'ਚ ਕਿਤੇ ਰੁਕਦੇ ਮਿਲਦੇ ਹਾਂ ਸੋ ਤੁਸੀਂ ਸਾਹਮਣੇ ਦੇਖ ਰਹੇ ਹੋ ਹਾਈਵੇ ਐਂ ਅਪ ਡਾਊਨ ਹੀ ਹੈ ਐਲੀਵੇਸ਼ਨ ਫੁੱਲ ਇੱਧਰੋਂ ਵਿੰਡ ਹੈੱਡ ਵਿੰਡ ਪੂਰੀ ਹੈ ਇਹ ਨਹੀਂ ਸਾਈਕਲ ਚੱਲਣ ਦਿੰਦੀ ਆਈ ਆੜੂ ਆ ਲੱਡੂ ਕਿਹੜਾ ਫਿਰ ਹੈ ਚਲੋ ਸੋ ਹੁਣ 50 ਕਿਲੋਮੀਟਰ ਰਹਿ ਗਿਆ ਆਲਾ ਪੁੱਤ ਹਾਂ ਚੇਂਜ ਹੋ ਗਈ ਨਾ ਹਾਂ ਚੇਂਜ ਹੋ ਗਈ ਪੁੱਤ ਹੁਣ ਅਸੀਂ ਜਾਣਾ ਤੁਤਕੋੜੀ ਤੁਤਕੋੜੀ ਤੋਂ ਬਾਅਦ ਅੱਗੇ ਡੈਸਟੀਨੇਸ਼ਨ ਦੱਸਾਂਗੇ ਤੁਹਾਨੂੰ ਚਲੋ ਰੋਂਗ ਸਾਈਡ ਬਹੁਤ ਆ ਰਹੇ ਲੋਕ ਆਪਣੇ ਜੂਨ ਜੁਲਾਈ ਮਹੀਨੇ 'ਚ ਲੱਗਦੀਆਂ ਨੇ ਜੂਨ 'ਚ ਮਹੀਨੇ 'ਚ ਜੀਰੀ ਲੱਗਦੀ ਹੈ ਚੌਲ ਅਤੇ ਇੱਥੇ ਹੁਣ ਲੱਗ ਰਿਹਾ ਜਨਵਰੀ 'ਚ ਲਾਈ ਜਾ ਰਹੇ ਨੇ ਵਿੱਚ ਅਤੇ ਮੌਸਮ ਹੌਟ ਇੱਧਰ ਕਾਫੀ ਗਰਮ ਮੀਂਹ ਮੂੰਹ ਪੈ ਜਾਂਦੇ ਨੇ ਹੁਣ ਮਹੀਨੇ ਤੱਕ ਦੋ ਮਹੀਨੇ ਤੱਕ ਪੈਣਗੇ ਮੀਂਹ ਮੂੰਹ ਉਹ ਤੋਂ ਪਹਿਲਾਂ ਝੋਨਾ ਹੋ ਜੂਗਾ ਇੱਧਰ ਵੀ ਝੋਨਾ ਕੇਲੇ ਆਹੀ ਚੱਲ ਰਹੇ ਨੇ ਹਾਂ ਪੁੱਤਰ ਇਹ ਤਾਂ ਹੈ ਪੁੱਤਰ ਗ੍ਰੀਨਰੀ ਆਪਣੇ ਦਰਖਤ ਪੱਟੀ ਜਾਂਦੇ ਨੇ ਇੱਧਰ ਲਾਈ ਜਾਂਦੇ ਨੇ ਆਪਣਾ ਹੀ ਫਲੈਗ ਆ ਜਿਵੇਂ ਆਪਣੇ ਤਿਰੰਗਾ ਇੱਥੇ ਤਿਰੰਗਾ ਨਹੀਂ ਹੈਗਾ ਮੈਂ ਤਕਰੀਬਨ ਹਰੇਕ ਗੱਡੀ 'ਤੇ ਇਹ ਫਲੈਗ ਦੇਖਿਆ ਹੋਇਆ ਕੋਈ ਮੰਤਰੀ ਆ PM MP MLA ਆ ਸਭ ਦੀ ਗੱਡੀਆਂ 'ਤੇ ਇਹੀ ਫਲੈਗ ਨੇ ਪੱਕੇ ਸਟੀਲ ਦੇ ਬਣਵਾਏ ਹੋਏ ਤਿਰੰਗਾ ਕਿਸੇ ਕੋਲ ਨਹੀਂ ਹੈਗਾ ਉਹਦੇ ਨਾ ਤਾਂ ਕੋਈ ਹੋਟਲ ਇਹ ਹੈਗਾ ਤਾਂ ਬਹੁਤ ਮਹਿੰਗਾ 3-4 ਹਜ਼ਾਰ ਰੁਪਏ ਤੋਂ ਅਤੇ ਦੂਜੀ ਗੱਲ ਆ ਭਾਈ ਇਹਦਾ ਚੱਕਰ ਬਹੁਤ ਪੈਂਦਾ ਨਾ ਤਾਂ ਲੈਂਗੁਏਜ ਪ੍ਰੋਬਲਮ ਹੈ ਕੱਟੜ ਬੰਦੇ ਨੇ ਪੂਰੇ ਦੇ ਰਿਹਾ ਕੋਈ ਮਿਲ ਜੇ ਲਾਓ ਜਾ ਲਾਇਆ ਤਾਂ ਹੈਗਾ ਸਿਰ ਸੋ ਰੂਮ ਸਾਨੂੰ ਮਿਲ ਗਿਆ ਅਤੇ ਬਲ ਗਿਆ ਲਾ ਰਹੇ ਨਾ ਵੀ ਅਤੇ ਕਰਦੇ ਗੱਲਬਾਤ ਸਿਸਟਮ ਬਸ ਚਾਰਜ ਚੂਰਜ ਲਾਇਆ ਹੋਇਆ ਬਾਕੀ ਚਲੋ ਦੇਖਦੇ ਹਾਂ
ਸਵੇਰੇ ਕਿੰਨੇ ਵਜੇ ਚੱਲੀਏ? ਸਵੇਰੇ 3:30 ਉੱਠਾਂਗੇ, 4 ਵਜੇ ਨਿਕਲ ਜਾਵਾਂਗੇ ਸਵੇਰੇ। ਸਮਾਨ ਖਿੱਲਦਾ ਪਿਆ, ਬਸ ਪਾਉਣੇ ਸਾਡੀ ਗੱਲ ਹੈ। ਸਾਨੂੰ 1 ਘੰਟੇ ਬਾਅਦ ਰੂਮ ਮਿਲਿਆ ਫਰੈਸ਼ ਹੋ। ਪਾਪਾ 1.5 ਘੰਟਾ ਲੱਗ ਗਿਆ ਸੀ ਨਾ, ਪਰ 1 ਘੰਟਾ ਲੱਗ ਗਿਆ ਅਤੇ ਆਰਾਮ ਨਾਲ ਅਤੇ ਨਹੀਂ ਫਰੈਸ਼ ਹੋ ਕੇ ਆਏ ਸੀ। ਕਿਹੋ ਜਿਹਾ ਲੱਗ ਰਿਹਾ ਪਾਪਾ? ਬਹੁਤ ਵਧੀਆ। ਬੈਡ ਵਧੀਆ ਅੱਜ? ਹਾਂ, ਗਰਮੀ ਤਾਂ ਨਹੀਂ ਸੀਗੀ, ਪਰ ਅੱਜ ਐਲੀਵੇਸ਼ਨ 'ਤੇ ਹਵਾ ਬਹੁਤ ਸੀਗੀ, ਹੈਡ ਵਿੰਡ ਬਹੁਤ ਸੀ, ਬਹੁਤ ਹਵਾ ਕਰਕੇ ਟਾਈਮ ਲੱਗ ਗਿਆ। 2 ਘੰਟੇ ਫਾਲਤੂ ਲੱਗ ਗਏ, ਬਾਕੀ 2 ਘੰਟੇ ਮੇਰੀ ਕਲਾਸ ਲੱਗ ਗਈ ਔਨਲਾਈਨ। 2 ਘੰਟੇ ਸਾਡੇ ਘਰ ਤੋਂ 1 ਵਜੇ ਆਇਆ, 1.5 ਘੰਟਾ ਲੱਗ ਗਿਆ। ਸੋ ਬਸ ਹੁਣ ਰੋਟੀ ਖਾਣ ਜਾਵਾਂਗੇ ਨਾ ਥੋੜ੍ਹੀ ਦੇਰ ਤੱਕ, ਅਤੇ ਰੂਮ ਵੀ ਸਾਨੂੰ ਮਸਾ ਮਿਲਿਆ, ਲੱਭ ਲੱਭ ਕੇ ਬੋਲਦੇ ਸੱਚ ਮਾਰੀ ਮਸਾ ਮਿਲਿਆ। ਹਰੇਕ ਲੋਜ ਮਹਿੰਗਾ ਸੀ, ਮੀਨਸ ਬਹੁਤ ਟਾਈਮ ਲੱਗਦਾ, ਅਤੇ ਥੋੜ੍ਹਾ ਜਿਹਾ ਸ਼੍ਰੀਲੰਕਾ ਦਾ ਏਰੀਆ ਵਿੱਚ ਆ। ਸ਼੍ਰੀਲੰਕਾ ਹੀ ਆਉਂਦਾ। ਬਸ ਮਿਲਾਂਗੇ ਤੁਹਾਨੂੰ ਖਾਣਾ ਖਾਣਾ ਖਾਣ ਦਿਓ। ਹੁਣ ਅਸੀਂ ਲੱਗੇ ਸੌਣ ਕਿਉਂਕਿ ਨੀਂਦ ਬਹੁਤ ਆ ਗਈ ਆ। ਅਸੀਂ 3 ਵਜੇ ਤੋਂ ਉੱਠੇ ਹੋਏ ਹਾਂ ਅਤੇ ਹੁਣ ਬਾਏ ਬਾਏ, ਸੀ ਯੂ ਲੇਟਰ, ਗੁੱਡ ਨਾਈਟ।